सत श्री अकाल जी, थोड़ा स्वागत है जी चैनल जुगलू एजुकेशन विच। जिहड़ी आपां IELTS वाली लड़ी चलाई हुई आ उहदा अज 14वां दिन आ गया ते अज दा अपना टॉपिक है IELTS स्पीकिंग दा पार्ट पहला, ਜਿਹਦੇ 'ਚ ਆਪਾਂ ਕਰਿਆ ਸੀ ਵੀ ਕੱਲੀ ਇੰਟਰੋਡਕਸ਼ਨ ਹੁੰਦੀ ਆ। ਇਹਨੂੰ ਅਸੀਂ ਵਾਰਮ ਅਪ ਸੈਸ਼ਨ ਵੀ ਕਹਿ ਦਿੰਦੇ ਆ ਕਿਉਂਕਿ ਸਾਡੇ ਤੋਂ ਬੇਸਿਕ ਜੇ ਨੋਰਮਲ ਜੇ ਪ੍ਰਸ਼ਨ ਪੁੱਛੇ ਜਾਂਦੇ ਨੇ ਤਾਂ ਕਿ ਅਸੀਂ ਥੋੜ੍ਹੇ ਜਿਹੇ ਉੱਥੇ ਸੈੱਟ ਜੇ ਹੋ ਕੇ ਬਹਿ ਜਾਈਏ, ਜਿਹੜੀ ਆਪਣੀ ਗੱਲਬਾਤ ਆ ਉਹ ਮਗ ਜੇ ਜਾਵੇ। ਫਿਰ ਉਸ ਤੋਂ ਬਾਅਦ ਆਪਾਂ ਜਦੋਂ ਵਾਰਮ ਅਪ ਹੋ ਗਏ ਅੱਗੇ ਅੱਗੇ ਆਪਣਾ ਟੈਸਟ ਚੱਲੂਗਾ ਤੇ ਆਪਾਂ ਉੱਤਰ ਦਿੰਦੇ ਰਵਾਂਗੇ। ਇਸ ਕਰਕੇ ਉਹ ਨੋਰਮਲ ਜੇ ਪ੍ਰਸ਼ਨ ਪੁੱਛਦੇ ਆ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਪਤਾ ਹੀ ਹੈ ਵੀ IELTS ਦੀ ਸਪੀਕਿੰਗ ਦਾ ਪੇਪਰ ਸਾਡਾ ਇਕੱਲਾ ਹੀ ਹੁੰਦਾ, ਅੱਡ ਹੁੰਦਾ, ਕਿਸੇ ਨਾ ਕਿਸੇ ਹੋਟਲ 'ਚ ਹੋਊਗਾ ਤੇ ਸਾਨੂੰ ਉਹਦੀ ਇਨਫੋਰਮੇਸ਼ਨ ਈਮੇਲ ਰਾਹੀਂ ਮਿਲ ਜਾਂਦੀ ਆ ਤੇ SMS ਵੀ ਸਾਨੂੰ ਆ ਜਾਂਦਾ। ਅਸੀਂ ਉਹ ਦੇਖ ਲਾਂਗੇ। ਈਮੇਲ 'ਤੇ ਸਾਡੀ ਇੱਕ ਐਕਨੋਲੇਜਮੈਂਟ ਆਈ ਹੁੰਦੀ ਆ, ਉਹਦਾ ਅਸੀਂ ਪ੍ਰਿੰਟ ਆਊਟ ਜ਼ਰੂਰ ਨਾਲ ਲੈ ਕੇ ਜਾਣਾ ਹੁੰਦਾ ਤੇ ਇੱਕ ਨਾਲ ਲੈ ਕੇ ਜਾਣਾ ਪਾਸਪੋਰਟ। ਇਹ ਗੱਲਾਂ ਯਾਦ ਰੱਖਿਓ ਤੇ ਐਕਨੋਲੇਜਮੈਂਟ 'ਤੇ ਲਿਖਿਆ ਵੀ ਹੁੰਦਾ ਵੀ ਇਹਦਾ ਪ੍ਰਿੰਟ ਆਊਟ ਨਾਲ ਲੈ ਕੇ ਜਾਇਓ। ਉਹ ਹੋ ਗਈ ਤੇ ਇੱਕ ਪਾਸਪੋਰਟ, ਇਹ ਦੋਨੇ ਚੀਜ਼ਾਂ ਲੈ ਜਿਓ। ਜਿੰਨੇ ਵਜੇ ਤੁਹਾਡੀ ਸਪੀਕਿੰਗ ਹੋਊਗੀ ਉਦੋਂ ਅੱਧਾ ਘੰਟਾ ਪਹਿਲਾਂ ਤੁਹਾਨੂੰ ਬੁਲਾ ਲੈਣਗੇ ਤੇ ਉੱਥੇ ਅੰਦਰ ਪਹੁੰਚ ਕੇ ਇੱਕ ਵੇਟਿੰਗ ਰੂਮ 'ਚ ਤੁਹਾਡੀ ਐਂਟਰੀ ਹੋ ਜੂਗੀ ਤੇ ਤੁਹਾਨੂੰ ਬਿਠਾ ਲੈਣਗੇ। ਜਦੋਂ ਹੀ ਤੁਹਾਡਾ ਟਾਈਮ ਹੋ ਗਿਆ ਤੁਹਾਨੂੰ ਸਪੀਕਿੰਗ ਲਈ ਆਵਾਜ਼ ਵੱਜ ਜੂਗੀ ਤੇ ਤੁਸੀਂ ਸਪੀਕਿੰਗ ਵਾਲੇ ਰੂਮ 'ਚ ਜਾਓਗੇ ਜਾਂ ਕਹਿ ਲਓ ਇੰਟਰਵਿਊ ਵਾਲੇ ਰੂਮ 'ਚ ਜਾਓਗੇ। ਉਹ ਅਲੱਗ ਰੂਮ ਹੋਊਗਾ, ਉੱਥੇ ਤੁਹਾਡਾ ਐਗਜ਼ਾਮੀਨਰ ਬੈਠਾ ਹੋਊਗਾ। ਉਹ ਕੋਈ ਅੰਗਰੇਜ਼ ਵੀ ਹੋ ਸਕਦਾ, ਇੰਡੀਅਨ ਵੀ ਹੋ ਸਕਦਾ, ਠੀਕ ਹੈ ਜੀ। ਐਗਜ਼ਾਮੀਨਰ ਹੋਊਗਾ ਤੇ ਤੁਸੀਂ ਜਾ ਕੇ ਦਰਵਾਜ਼ਾ ਖੋਲੋਗੇ ਤੇ ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹ ਕੇ ਹੀ ਤੁਸੀਂ ਅੰਦਰ ਆਉਣ ਦੀ ਇਜਾਜ਼ਤ ਲੈਣੀ ਆ। ਮੇ ਆਈ ਕਮ ਇਨ ਮੈਮ, ਮੇ ਆਈ ਕਮ ਇਨ ਸਰ। ਕਈ ਵਾਰੀ ਸਾਨੂੰ ਇਹ ਵੀ ਸੁਣਨ ਨੂੰ ਮਿਲਦਾ ਵੀ ਆਪਾਂ ਵਿਸ਼ ਜਿਹੜੀ ਕਰਨੀ ਆ ਉਹ ਨਾਲ ਦੀ ਨਾਲ ਹੀ ਕਰ ਦਈਏ, ਗੁੱਡ ਆਫਟਰਨੂਨ, ਗੁੱਡ ਮਾਰਨਿੰਗ, ਗੁੱਡ ਈਵਨਿੰਗ, ਗੁੱਡ ਮਾਰਨਿੰਗ ਮੈਮ, ਮੇ ਆਈ ਕਮ ਇਨ। ਇਹਦੇ ਤੋਂ ਆਪਾਂ ਥੋੜ੍ਹਾ ਜਿਹਾ ਪਰਹੇਜ਼ ਹੀ ਕਰਨਾ, ਇਕੱਲੀ ਅੰਦਰ ਜਾਣ ਦੀ ਇਜਾਜ਼ਤ ਲੈ ਲਈਏ। ਅੰਦਰ ਜਾ ਕੇ ਜਦੋਂ ਆਪਾਂ ਥੋੜ੍ਹਾ ਜਿਹਾ ਕੋਲੇ ਪਹੁੰਚ ਗਏ ਉਦੋਂ ਆਪਾਂ ਕਹਿ ਸਕਦੇ ਹਾਂ ਗੁੱਡ ਆਫਟਰਨੂਨ ਮੈਮ, ਗੁੱਡ ਮਾਰਨਿੰਗ ਮੈਮ ਜਾਂ ਗੁੱਡ ਮਾਰਨਿੰਗ ਸਰ। ਅੰਦਰ ਐਗਜ਼ਾਮੀਨਰ ਮੈਮ ਆ, ਸਰ ਆ, ਉਹਦੇ ਹਿਸਾਬ ਨਾਲ ਤੁਸੀਂ ਉਹਨਾਂ ਨੂੰ ਗੁੱਡ ਮਾਰਨਿੰਗ, ਗੁੱਡ ਈਵਨਿੰਗ ਕਹਿ ਸਕਦੇ ਹੋ, ਠੀਕ ਹੈ ਜੀ। ਜਾ ਕੇ ਉੱਥੇ ਐਗਜ਼ਾਮੀਨਰ ਆਪਦੀ ਕੁਰਸੀ 'ਤੇ ਬੈਠਾ ਹੋਊਗਾ, ਅੱਗੇ ਮੇਜ਼ ਲੱਗਿਆ ਹੋਊਗਾ ਤੇ ਉਸ ਤੋਂ ਅੱਗੇ ਤੁਹਾਡੀ ਕੁਰਸੀ ਲੱਗੀ ਹੋਊਗੀ। ਤੁਸੀਂ ਜਾ ਕੇ ਆਪਦੀ ਕੁਰਸੀ ਕੋਲੇ ਖੜ੍ਹ ਜਾਣਾ, ਉਹਨਾਂ ਨੂੰ ਵਿਸ਼ ਕਰ ਦੇਣੀ ਆ। ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਆਪੇ ਹੀ ਕਹਿ ਦੇਣਾ ਵੀ ਤੁਸੀਂ ਇਹ ਸੀਟ ਲੈ ਲਓ। ਬੈਠਣ ਵੇਲੇ ਤੁਸੀਂ ਕਹਿ ਦਿਓ ਥੈਂਕ ਯੂ ਮੈਮ, ਥੈਂਕ ਯੂ ਸਰ। ਇਹ ਸੀ ਆਪਣੀ ਐਂਟਰੀ। ਆਪਾਂ ਅੰਦਰ ਦਾਖਲ ਹੋਏ ਤੇ ਜਾ ਕੇ ਆਪਣੀ ਕੁਰਸੀ 'ਤੇ ਬਹਿ ਗਏ, ਠੀਕ ਹੈ ਜੀ। ਐਂਟਰੀ ਹੋ ਗਈ। ਹੁਣ ਐਂਟਰੀ ਤੋਂ ਬਾਅਦ ਕੀ ਹੁੰਦਾ, ਜੋ ਐਗਜ਼ਾਮੀਨਰ ਆ ਉਹ ਪਹਿਲਾਂ ਆਹ 2 ਲਾਈਨਜ਼ ਬੋਲਦਾ। ਇਹ 2 ਲਾਈਨਜ਼ ਉਹ ਪੱਕਾ ਬੋਲਦਾ, ਚਾਹੇ ਉਹ ਕਿਸੇ ਮਰਜ਼ੀ ਹਿਸਾਬ 'ਚ ਬੋਲਦੇ। ਤੁਸੀਂ ਉਹਨਾਂ ਨੂੰ ਚਾਹੇ ਗੁੱਡ ਮਾਰਨਿੰਗ ਕਹਿਤਾ, ਚਾਹੇ ਗੁੱਡ ਆਫਟਰਨੂਨ ਕਹਿਤਾ, ਉਹਨਾਂ ਨੇ ਆਪਦੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਜ਼ਰੂਰ ਗੁੱਡ ਮਾਰਨਿੰਗ, ਗੁੱਡ ਆਫਟਰਨੂਨ ਤੁਹਾਨੂੰ ਕਹਿਣਗੇ। ਆਪਣਾ ਨਾਮ ਦੱਸਣਗੇ, ਜਿਵੇਂ ਕਹਿ ਲਓ ਮਾਈ ਨੇਮਜ਼ ਲੀਜ਼ਾ, ਕੁਡ ਯੂ ਟੈਲ ਮੀ ਯੂਅਰ ਫੁੱਲ ਨੇਮ। ਇਸ ਤੋਂ ਅੱਗੇ ਉਹ ਕੁਛ ਹੋਰ ਵੀ ਕਹਿ ਸਕਦੇ ਆ, ਟੂਡੇ ਯੂਅਰ ਸਪੀਕਿੰਗ ਟੈਸਟ, ਕੁਛ ਵੀ ਅੱਗੇ ਹੋਰ ਐਕਸਟਰਾ ਗੱਲਾਂ ਕਹਿ ਸਕਦੇ ਆ। ਤੇ ਅਖੀਰ 'ਤੇ ਉਹਨਾਂ ਦਾ ਪ੍ਰਸ਼ਨ ਹੋਊਗਾ ਕੁਡ ਯੂ ਟੈਲ ਮੀ ਯੂਅਰ ਫੁੱਲ ਨੇਮ, ਮਤਲਬ ਉਹਨਾਂ ਨੇ ਤੁਹਾਡਾ ਨਾਮ ਪੁੱਛਣਾ। ਆਪਣਾ ਨਾਮ ਉਹਨਾਂ ਨੇ ਦੱਸਤਾ ਤੇ ਤੁਹਾਡਾ ਨਾਮ ਪੁੱਛਣਾ ਤੇ ਤੁਸੀਂ ਇਹਦਾ ਸਿੰਪਲ ਉੱਤਰ ਦੇਣਾ। ਜਿਹੜੇ ਇਹ ਆਪਣੇ ਪਹਿਲੇ ਪ੍ਰਸ਼ਨ ਹੁੰਦੇ ਨੇ ਇਹਨਾਂ ਦਾ ਉੱਤਰ ਆਪਾਂ 1 ਲਾਈਨ ਜਾਂ 1.5 ਲਾਈਨ ਤੱਕ ਹੀ ਰੱਖਣਾ, ਬਾਹਲਾ ਲੰਮਾ ਚੌੜਾ ਨਹੀਂ ਕਰਨਾ, 2 ਜਾਂ 3 ਵਾਕਾਂ 'ਤੇ ਨਹੀਂ ਜਾਣਾ। ਇਸ ਕਰਕੇ ਇਸ ਦਾ ਤੁਸੀਂ ਖਿਆਲ ਰੱਖਣਾ। ਜਿਵੇਂ ਤੁਸੀਂ ਸਿੱਧਾ ਹੀ ਕਹਿ ਦੇਣਾ, ਹੁਣ ਉਹਨਾਂ ਨੇ ਗੁੱਡ ਆਫਟਰਨੂਨ ਤੁਹਾਨੂੰ ਕਿਹਾ ਤਾਂ ਤੁਸੀਂ ਦੁਬਾਰਾ ਫੇਰ ਇੱਕ ਵਾਰੀ ਉਹਨਾਂ ਦਾ ਰਿਪਲਾਈ ਤਾਂ ਕਰੋਗੇ ਹੀ, ਇੰਨਾ ਤਾਂ ਆਪਣਾ ਫਰਜ਼ ਬਣਦਾ। ਜਦੋਂ ਉਹਨਾਂ ਨੇ ਕਿਹਾ ਦੁਬਾਰੇ ਗੁੱਡ ਆਫਟਰਨੂਨ ਮੈਮ, ਗੁੱਡ ਆਫਟਰਨੂਨ ਸਰ। ਕਈ ਵਾਰੀ ਕੀ ਹੁੰਦਾ ਆਪਾਂ ਇੱਥੇ ਗੁੱਡ ਆਫਟਰਨੂਨ ਤੋਂ ਬਾਅਦ ਉਹਨਾਂ ਦਾ ਨਾਮ ਵੀ ਲੈ ਸਕਦੇ ਹਾਂ, ਜਿਵੇਂ ਗੁੱਡ ਆਫਟਰਨੂਨ ਲੀਜ਼ਾ, ਹੈ ਨਾ। ਬਾਹਰਲੇ ਦੇਸ਼ਾਂ 'ਚ, ਆਪਣੇ ਤਾਂ ਚਲੋ ਨਹੀਂ ਚੱਲਦਾ, ਬਾਹਰਲੇ ਦੇਸ਼ਾਂ 'ਚ ਕੀ ਹੁੰਦਾ, ਤੁਹਾਡਾ ਕੋਈ ਭੈਣ ਭਾਈ ਜਾਂ ਕੋਈ ਤੁਹਾਡਾ ਕਜ਼ਨ ਹੈ ਨਾ ਬਾਹਰ ਆ, ਉਹਨਾਂ ਤੋਂ ਪੁੱਛ ਕੇ ਦੇਖਿਓ, ਉਹ ਹਮੇਸ਼ਾ ਆਪਣੇ ਟੀਚਰ ਦਾ ਜਾਂ ਐਗਜ਼ਾਮੀਨਰ ਦਾ ਨਾਮ ਹੀ ਲੈਂਦੇ ਹੁੰਦੇ ਨੇ, ਚਾਹੇ ਉਹ ਕਿੱਡਾ ਵੀ ਆ, ਹੈ ਨਾ। ਉਹ ਨਾਮ ਲੈ ਦੇਣਗੇ ਪਰ ਆਪਣੇ ਆਪਾਂ ਨਾਮ ਨਹੀਂ ਲੈਂਦੇ, ਕਿਉਂਕਿ ਹੁਣ ਜਦੋਂ ਬੈਠੇ ਆ ਸਾਹਮਣੇ ਕੋਈ ਆਪਣੀ ਮੰਮੀ ਦੀ ਉਮਰ ਦੀ ਬੈਠੀ ਆ ਮੈਡਮ, ਹੈ ਨਾ, ਪੇਪਰ ਲੈਣਾ, ਆਪਾਂ ਕਹਾਂਗੇ ਇਹਦਾ ਨਾਂ ਕਿਵੇਂ ਲੈਦਾ ਯਾਰ, ਮੈਂ ਗੁੱਡ ਆਫਟਰਨੂਨ ਅਮਰਜੀਤ ਐਂ ਕਹਿਦਾ ਮੈਂ, ਨਾ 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 ਭਾਈ, ਨਾਂ ਤਾਂ ਨਹੀਂ ਅਸੀਂ ਲੈਂਦੇ। ਇਸ ਕਰਕੇ ਆਪਾਂ ਮੈਮ ਸਰ ਕਹਿ ਦਾਂਗੇ, ਗੁੱਡ ਆਫਟਰਨੂਨ ਮੈਮ ਸਰ, ਜੋ ਵੀ ਆ। ਉਸ ਤੋਂ ਬਾਅਦ ਆਪਾਂ ਸਿੱਧਾ ਕਹਿ ਦੇਣਾ ਮਾਈ ਨੇਮਜ਼ ਸ਼ਮਿੰਦਰ ਸਿੰਘ। ਜੋ ਵੀ ਤੁਹਾਡਾ ਫੁੱਲ ਨੇਮ ਆ, ਜੋ ਤੁਹਾਡਾ ਫੁੱਲ ਨੇਮ ਪਾਸਪੋਰਟ 'ਤੇ ਲਿਖਿਆ ਹੋਇਆ ਉਹੀ ਇੱਥੇ ਤੁਸੀਂ ਲੈ ਦੇਣਾ। ਆ ਭੋਲਾ, ਵਿੱਕੀ, ਸ਼ਾਂਟੀ, ਬੰਟੀ ਆਪਾਂ ਇਹ ਨਹੀਂ ਕਹਿਣੇ। ਉੱਥੇ ਜਾ ਕੇ ਕਿਤੇ ਆਪਾਂ ਇਹ ਕਹਿ ਦਈਏ, ਠੀਕ ਹੈ ਜੀ, ਵੀ ਮੇਰਾ ਨਾਂ ਤਾਂ ਆਹ।
ਆਪਦਾ ਜਿਹੜਾ ਪਾਸਪੋਰਟ ਤੇ ਫੁੱਲ ਨੇਮ ਲਿਖਿਆ ਉਹ ਲਿਖ ਦਿਓ, ਮਾਈ ਨੇਮਜ਼ ਸ਼ਮਿੰਦਰ ਸਿੰਘ। ਹੁਣ ਇੱਥੇ ਤੁਸੀਂ ਇੱਕ ਗੱਲ ਨੋਟ ਕਰੋ, ਆਪਾਂ ਇੱਥੇ ਮਾਈ ਨੇਮ ਇਜ਼ ਵੀ ਕਹਿ ਸਕਦੇ ਹਾਂ। ਜੇ ਤੁਸੀਂ ਕੰਟਰੈਕਸ਼ਨ ਯੂਜ਼ ਨਹੀਂ ਕਰਨੀ ਤਾਂ ਮਾਈ ਨੇਮ ਇਜ਼ ਵੀ ਕਹਿ ਦਿਓ, ਕੋਈ ਚੱਕਰ ਨਹੀਂ। ਪਰ ਜੇ ਤੁਸੀਂ ਮਾਈ ਨੇਮਜ਼ ਕਹਿ ਦੋਗੇ ਤਾਂ ਕੋਈ ਵੱਡੀ ਗੱਲ ਨਹੀਂ, ਮਾਈ ਨੇਮਜ਼ ਸ਼ਮਿੰਦਰ ਸਿੰਘ। ਉਹਨਾਂ ਨੂੰ ਲੱਗੂਗਾ ਵੀ ਬੰਦੇ ਨੇ ਕੰਟਰੈਕਸ਼ਨ ਵੀ ਯੂਜ਼ ਕੀਤੀ ਆ, ਮਤਲਬ ਇਹਦਾ ਸਪੀਕਿੰਗ 'ਚ ਹੱਥ ਥੋੜ੍ਹਾ ਜਿਹਾ ਵਧੀਆ ਯੂਜ਼ ਕਰਨੀ ਆ, ਕਰ ਲਿਓ, ਨਹੀਂ ਮਾਈ ਨੇਮ ਇਜ਼ ਵੀ ਕਹਿ ਦਿਓ, ਕੋਈ ਚੱਕਰ ਨਹੀਂ। ਹੁਣ ਕਈ ਵਾਰੀ ਆਪਾਂ ਨੂੰ ਕੀ ਸੁਣਨ ਨੂੰ ਮਿਲਦਾ ਵੀ ਆਪਾਂ ਹਰੇਕ ਕੁਐਸਚਨ ਦਾ ਉੱਤਰ 2 ਜਾਂ 3 ਲਾਈਨਾਂ 'ਚ ਦੇਣਾ ਹੈ ਨਾ, ਵੀ ਉਹਨੂੰ ਐਕਸਪਲੇਨ ਕਰਦੇ ਰਹਿਣਾ। ਇੱਥੇ ਇਹ ਨਾ ਵਿੱਢ ਕੇ ਬਹਿ ਜਾਓ, ਮਾਈ ਨੇਮ ਇਜ਼ ਆਹਾ ਤੇ ਇਹ ਮੇਰਾ ਨਾਂ ਸੀਗਾ ਜਿਹੜਾ ਮੇਰੇ ਨਾਨੇ ਦੀ ਭੈਣ ਦੀ ਨਣਦ ਨੇ ਰੱਖਿਆ ਸੀ। ਕੋਈ ਐਡਾ ਐਕਸਪਲੇਨ ਕਰਨ ਦੀ ਲੋੜ ਨਹੀਂ, ਲੰਮੇ ਚੌੜੇ ਜਾਣ ਦੀ ਕੋਈ ਲੋੜ ਨਹੀਂ, ਉਹੀ ਨਾ ਪੋਤੜੇ ਫਰੋਲਣ ਲੱਗ ਜਿਓ, ਬਸ ਇੱਕ ਲਾਈਨ ਬਹੁਤ ਆ। ਠੀਕ ਹੈ ਜੀ, ਇੰਨਾ ਕੁ ਤੁਸੀਂ ਕਹਿਤਾ ਇਹ ਜਮਾ ਪਰਫੈਕਟ ਆ। ਇਹ ਆਪਣਾ ਵਾਰਮ ਅਪ ਸੈਸ਼ਨ ਆ, ਇਹਦੇ 'ਚ ਆਪਾਂ 1 ਜਾਂ 1.5 ਲਾਈਨ ਤੱਕ ਹੀ ਬੋਲਣਾ, ਬਾਹਲਾ ਲੰਮਾ ਚੌੜਾ ਨਹੀਂ ਜਾਣਾ। ਠੀਕ ਹੈ ਜੀ। ਦੂਜਾ ਆ ਗਿਆ ਆਪਣੇ ਕੋਲੇ ਭਾਈ, ਵਟ ਕੈਨ ਆਈ ਕਾਲ ਯੂ, ਜਾਂ ਉਹ ਤੁਹਾਨੂੰ ਇਹ ਵੀ ਪੁੱਛ ਸਕਦੇ ਆ, ਹਾਊ ਮੇ ਆਈ ਐਡਰੈਸ ਯੂ, ਵਟ ਸ਼ੁੱਡ ਆਈ ਕਾਲ ਯੂ। ਪ੍ਰਸ਼ਨ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ, ਪਰ ਉਹਦਾ ਮਤਲਬ ਤਾਂ ਇਹੀ ਹੁੰਦਾ ਵੀ ਭਾਈ ਮੈਂ ਤੈਨੂੰ ਕੀ ਕਹਿ ਕੇ ਬੁਲਾਵਾਂ, ਵੀ ਤੂੰ ਦੱਸ। ਹੁਣ ਆਪਾਂ ਵੀ ਗੱਲਾਂ ਬਾਤਾਂ ਕਰਾਂਗੇ, ਮੈਂ ਤੈਨੂੰ ਕੀ ਕਹਿ ਕੇ ਬੁਲਾਵਾਂ, ਤੁਸੀਂ ਉਹਨਾਂ ਨੂੰ ਦੱਸਣਾ ਪਲੀਜ਼ ਕਾਲ ਮੀ, ਜੋ ਤੁਹਾਡਾ ਫਸਟ ਨੇਮ ਆ ਹੈ ਨਾ, ਫਸਟ ਨੇਮ ਲੈ ਦਿਓ ਸ਼ਮਿੰਦਰ, ਪਲੀਜ਼ ਕਾਲ ਮੀ ਸ਼ਮਿੰਦਰ। ਨੋਰਮਲ ਗੱਲ ਹੈ ਇਹ, ਆਪਦਾ ਪਹਿਲਾ ਨਾਮ ਲੈ ਦਿਓ ਤੁਸੀਂ। ਤੇ ਇੱਥੇ ਵੀ ਬਾਹਲੀ ਲੰਮੀ ਚੌੜੀ ਗੱਲ ਲਿਜਾਣ ਦੀ ਲੋੜ ਨਹੀਂ, ਵੀ ਆਪਾਂ ਕਿਤੇ ਜਿਵੇਂ ਆਪਾਂ ਇੱਕ ਆਪਣੇ ਦਿਮਾਗ 'ਚ ਗੱਲ ਜਿਹੜੀ ਹੈ ਵੀ ਹਰੇਕ ਚੀਜ਼ ਐਕਸਪਲੇਨ ਕਰਨੀ ਆ, ਆਪਾਂ ਲੱਗ ਜਾਈਏ ਕਰਨ ਵੀ ਪਿੰਡ 'ਚ ਤਾਂ ਸਾਰੇ ਮੈਨੂੰ ਗੱਬਰ ਗੱਬਰ ਕਹਿੰਦੇ ਨੇ, ਤੁਸੀਂ ਵੀ 10 ਨੂੰ ਗੱਬਰ ਹੀ ਕਹਿ ਸਕਦੇ ਹੋ। ਐਡੀਆਂ ਕੋਈ ਗੱਲਾਂ ਮਾਰਨ ਦੀ ਉੱਥੇ ਆਪਾਂ ਲੋੜ ਨਹੀਂ, ਸਿੰਪਲ ਗੱਲ ਕਰ ਦਈਏ, ਪਲੀਜ਼ ਕਾਲ ਮੀ, ਆਪਦਾ ਫਸਟ ਨੇਮ ਲਾ ਦਿਓ। ਤੁਸੀਂ ਇਹ ਵੀ ਕਹਿ ਸਕਦੇ ਹੋ ਯੂ ਕੈਨ ਕਾਲ ਮੀ ਸ਼ਮਿੰਦਰ। ਗੱਲ ਮੁਕਾਓ ਇੱਕ ਲਾਈਨ 'ਚ, ਨਜ਼ਾਰਾ ਜਾਂ ਤੁਹਾਨੂੰ ਵੀ ਆਊਗਾ ਤੇ ਉਹਨਾਂ ਨੂੰ ਵੀ ਆਊਗਾ। ਠੀਕ ਹੈ ਜੀ। ਤੀਜਾ ਆ ਜਾਂਦਾ ਆਪਣੇ ਕੋਲੇ ਅਗਲਾ ਪ੍ਰਸ਼ਨ, ਉਹਨਾਂ ਨੇ ਪੁੱਛਣਾ ਵੀ ਤੁਸੀਂ ਕਿੱਥੋਂ ਆਏ ਹੋ। ਪ੍ਰਸ਼ਨ ਦਾ ਮਤਲਬ ਇਹੀ ਹੁੰਦਾ, ਜਾਂ ਤੁਸੀਂ ਕਿੱਥੇ ਰਹਿੰਦੇ ਹੋ। ਵੇਅਰ ਆਰ ਯੂ ਫਰੋਮ, ਵੇਅਰ ਡੂ ਯੂ ਲਿਵ ਇਨ, ਵੇਅਰ ਯੂ ਕਮ ਫਰੋਮ, ਕੋਈ ਵੀ ਉਹ ਪ੍ਰਸ਼ਨ ਇਹੋ ਜਿਹਾ ਪੁੱਛ ਸਕਦੇ ਆ, ਉਹਦਾ ਮਤਲਬ ਇਹੀ ਹੁੰਦਾ ਵੀ ਤੁਸੀਂ ਕਿੱਥੋਂ ਆਏ ਹੋ, ਕਿੱਥੇ ਰਹਿੰਦੇ ਹੋ। ਇਹਦਾ ਵੀ ਉੱਤਰ ਦੇਣ ਵੇਲੇ ਤੁਸੀਂ ਸਿੰਪਲ ਹੀ ਰੱਖਣਾ, ਆਈ ਐਮ ਫਰੋਮ ਡੈਸ਼, ਆਪਣੇ ਪਿੰਡ ਦਾ ਨਾਮ ਲੈ ਦਿਓ, ਜੇ ਸ਼ਹਿਰ ਆ ਸ਼ਹਿਰ ਦਾ ਨਾਮ ਲੈ ਦਿਓ, ਨਾਲ ਡਿਸਟ੍ਰਿਕਟ ਡੈਸ਼ ਪੰਜਾਬ, ਜਿਹੜਾ ਜ਼ਿਲ੍ਹਾ ਗਾ ਉਹ ਵੀ ਕਹਿ ਸਕਦੇ ਹੋ, ਜਾਂ ਸਿੱਧਾ ਆਪਦਾ ਪਿੰਡ ਦਾ ਨਾਂ ਲੈ ਕੇ ਪੰਜਾਬ ਕਹਿ ਸਕਦੇ ਹੋ। ਆ ਵਿੱਚੋਂ ਚਾਹੇ ਕੱਟ ਦਿਓ, ਕੋਈ ਚੱਕਰ ਨਹੀਂ, ਫੇਰ ਵੀ ਠੀਕ ਆ। ਹੁਣ ਦੂਜੀ ਗੱਲ, ਜੇ ਤੁਹਾਡਾ ਸ਼ਹਿਰ ਕਿਸੇ ਚੀਜ਼ ਲਈ ਮਸ਼ਹੂਰ ਆ ਤਾਂ ਤੁਸੀਂ ਇੱਕ ਲਾਈਨ ਤਾਂ ਚਲੋ ਬਣਾਉਣੀ ਹੋਈ ਹੈ ਸਿੱਧੀ, ਤੁਸੀਂ ਇਹ ਵੀ ਕਹਿ ਸਕਦੇ ਹੋ ਆਈ ਐਮ ਫਰੋਮ ਡੈਸ਼ ਵਿਚ ਇਜ਼ ਫੇਮਸ ਫॉर ਡੈਸ਼। ਮੰਨ ਲਓ ਤੁਸੀਂ ਚੰਡੀਗੜ੍ਹ ਤੋਂ, ਆਈ ਐਮ ਫਰੋਮ ਚੰਡੀਗੜ੍ਹ ਵਿਚ ਇਜ਼ ਕੈਪੀਟਲ ਆਫ ਪੰਜਾਬ ਐਂਡ ਹਰਿਆਣਾ, ਤੁਸੀਂ ਇੰਨੀ ਕੁ ਗੱਲ ਕਹਿ ਸਕਦੇ ਹੋ। ਇਹ ਜਾਇਜ਼ ਆ, ਵਾਕ ਤਾਂ ਇੱਕ ਹੀ ਬਣਿਆ। ਠੀਕ ਹੈ ਜੀ। ਇੱਥੇ ਫੇਰ ਆਪਾਂ ਸਿੱਧਾ ਟੂ ਦਾ ਪੁਆਇੰਟ ਹੀ ਕੰਮ ਕਰਨਾ, ਇਹ ਨਹੀਂ ਸ਼ੁਰੂ ਕਰ ਲਈਏ ਵੀ ਪਹਿਲਾਂ ਨਿੱਕੇ ਹੁੰਦੇ ਤਾਂ ਮੈਂ ਉੱਥੇ ਰਹਿੰਦਾ ਸੀ, ਫਿਰ ਉਦੋਂ ਬਾਅਦ 2 ਸਾਲ ਇੱਥੇ ਲਾਏ, ਹੁਣ ਮੈਂ ਇੱਥੇ ਰਹਿ ਰਿਹਾ। ਐਡੀ ਗੱਲ ਕਰਨ ਦੀ ਕੋਈ ਲੋੜ ਨਹੀਂ, ਇੰਨੀ ਜਾਣਕਾਰੀ ਦੇਣ ਦੀ ਉਹਨਾਂ ਨੂੰ ਕੋਈ ਲੋੜ ਨਹੀਂ। ਆਪਾਂ ਬਸ ਸਿੱਧਾ ਆਪਣਾ ਸ਼ਾਰਟ ਟੂ ਦਾ ਪੁਆਇੰਟ ਤੀਰ ਵਰਗਾ ਆਨਸਰ ਉਹਨਾਂ ਨੂੰ ਦੇ ਦੇਣਾ। ਠੀਕ ਹੈ ਜੀ। ਇਹ ਵਾਰਮ ਅਪ ਸੈਸ਼ਨ ਆ, ਇਹ 4 ਪ੍ਰਸ਼ਨਾਂ ਦਾ ਤੁਸੀਂ ਇਹ ਧਿਆਨ ਰੱਖਣਾ ਵੀ ਇਹਨਾਂ ਦਾ ਉੱਤਰ ਆਹੀ ਆ। ਠੀਕ ਹੈ। ਹੁਣ ਅੱਗੇ ਆ ਗਿਆ ਆਪਣੇ ਕੋਲੇ ਚੌਥਾ ਪ੍ਰਸ਼ਨ, ਉਹਨਾਂ ਨੇ ਤੁਹਾਨੂੰ ਪੁੱਛਣਾ ਕੈਨ ਯੂ ਸ਼ੋ ਮੀ ਯੋਰ ਆਈਡੈਂਟੀਫਿਕੇਸ਼ਨ ਪਲੀਜ਼। ਆਈਡੀ ਵੀ ਕਹਿ ਸਕਦੇ ਆ, ਆਈਡੈਂਟੀਫਿਕੇਸ਼ਨ ਦੀ ਥਾਂ ਤੇ ਆਪਾਂ ਸ਼ਾਰਟ ਫਾਰਮ ਵਰਤਦੇ ਹਾਂ, ਆਈਡੀ ਉਹ ਕਹਿ ਸਕਦੇ ਨੇ। ਠੀਕ ਹੈ ਜੀ। ਉਹਨਾਂ ਨੇ ਤੁਹਾਡੇ ਤੋਂ ਤੁਹਾਡੀ ਆਈਡੀ ਮੰਗਣੀ ਆ। ਆਈਡੀ ਤੁਹਾਡੇ ਕੋਲ ਕੀ ਆ, ਤੁਹਾਡਾ ਪਾਸਪੋਰਟ, ਉਹ ਤੁਹਾਡੇ ਹੱਥ 'ਚ ਹੀ ਹੋਊਗਾ। ਜਦੋਂ ਤੁਸੀਂ ਸਪੀਕਿੰਗ ਦੇਣ ਜਾਂਦੇ ਹੋ ਤੁਸੀਂ ਅੰਦਰ ਲੈ ਕੇ ਹੀ ਜਾਂਦੇ ਹੋ ਆਪਦੇ ਪਾਸਪੋਰਟ ਨੂੰ। ਹੁਣ ਤੁਸੀਂ ਇਹਨੂੰ ਵੀ ਸਿੰਪਲ ਕਹਿ ਸਕਦੇ ਹੋ ਆਫ ਕੋਰਸ ਹੇਅਰ ਇਟ ਇਜ਼, ਤੁਸੀਂ ਉਹਨਾਂ ਨੂੰ ਫੜਾ ਦੇਣਾਗਾ ਤੇ ਨਾਲ ਇਹ ਗੱਲ ਕਹਿ ਦੇਣੀ ਆਫ ਕੋਰਸ ਹੇਅਰ ਇਟ ਇਜ਼, ਜਾਂ ਸ਼ੋਰ ਹੇਅਰ ਇਟ ਇਜ਼, ਯੈਸ ਹੇਅਰ ਇਟ ਇਜ਼। ਇਹ ਤਿੰਨੇ ਸ਼ਬਦਾਂ 'ਚੋਂ ਕੋਈ ਸ਼ਬਦ ਚਾਹੇ ਵਰਤ ਲਓ, ਨਾਲ ਹੇਅਰ ਇਟ ਇਜ਼ ਕਹਿ ਦਿਓ ਤੇ ਨਾਲ ਉਹਨਾਂ ਨੂੰ ਪਾਸਪੋਰਟ ਫੜਾ ਦਿਓ। ਜੇ ਤੁਸੀਂ ਚਾਹੋ ਤਾਂ ਜਿਹੜੇ ਪੇਜ ਤੇ ਤੁਹਾਡੀ ਫੋਟੋ ਜੀ ਲੱਗੀ ਹੁੰਦੀ ਉਹ ਵੀ ਖੋਲ੍ਹ ਕੇ ਫੜਾ ਸਕਦੇ ਹੋ ਤੇ ਬੰਦ ਕਰਿਆ ਵੀ ਫੜਾ ਸਕਦੇ ਹੋ, ਕੋਈ ਐਡੀ ਗੱਲ ਨਹੀਂ। ਪਰ ਇਹ ਨਹੀਂ ਕਰਨਾ ਵੀ ਉਹਨਾਂ ਨੇ ਤੁਹਾਡੇ ਤੋਂ ਇਹ ਕਿਹਾ ਵੀ ਤੁਸੀਂ ਮੈਨੂੰ ਆਪਦੀ ਆਈਡੀ ਦਿਖਾਓ, ਤੁਸੀਂ ਕੀ ਕਰੋ ਇੱਥੋਂ ਬੈਠੋ ਪਾਸਪੋਰਟ ਖੋਲ੍ਹ ਕੇ ਕਿ ਆ ਸੀ, ਐਂ ਇੱਥੋਂ ਦਿਖਾਈ ਜਾਂਦੇ ਹੋ, ਲਓ ਜੀ ਦੇਖ ਲਈ। ਇਹ ਕੰਮ ਨਹੀਂ ਕਰਨਾ, ਉਹਨਾਂ ਨੂੰ ਫੜਾਉਣੀ ਆ, ਉਹ ਕੁਛ ਮਰਜ਼ੀ ਕਰਨ ਨਾ ਕਰਨ, ਚਾਹੇ ਆਪਦਾ ਆਪ ਹੀ ਦੇਖਣ ਖੋਲ੍ਹ ਕੇ, ਕੁਛ ਮਰਜ਼ੀ ਕਰਨ, ਆਪਾਂ ਇੱਕ ਵਾਰੀ ਉਹਨਾਂ ਨੂੰ ਫੜਾ ਦੇਣੀ। ਠੀਕ ਹੈ ਜੀ। ਤੇ ਨਾਲ ਆਪਾਂ ਛੋਟੀ ਜਿਹੀ ਲਾਈਨ ਬੋਲ ਦੇਣੀ ਆ। ਠੀਕ ਹੈ ਜੀ। ਤੇ ਇਹਦੇ ਨਾਲ ਤੁਹਾਡੀ ਸਪੀਕਿੰਗ ਦਾ ਹੈਂਡਲ ਜਿਹਾ ਵੱਜ ਜਾਂਦਾ। ਠੀਕ ਹੈ ਜੀ। ਤੁਸੀਂ ਵਾਰਮ ਅਪ ਜੇ ਹੋ ਜਾਂਦੇ ਹੋ, ਉਸ ਤੋਂ ਬਾਅਦ ਅੱਗੇ ਥੋੜ੍ਹਾ ਜਿਹਾ ਕੰਮ ਵੱਧਦਾ ਜਾਂਦਾ। ਅਗਲੇ ਜਿਹੜੇ ਪ੍ਰਸ਼ਨ ਆਉਂਦੇ ਉਹਨਾਂ ਦਾ ਆਪਾਂ 2 ਜਾਂ 3 ਲਾਈਨਸ 'ਚ ਉੱਤਰ ਦੇਣਾ ਹੁੰਦਾ, ਫਿਰ ਕਿਊ ਕਾਰਡ ਆਉਂਦਾ, ਫਿਰ ਫੋਲੋ ਅਪ ਕੁਐਸਚਨਸ ਆਉਂਦੇ ਆ। ਉੱਥੇ ਹੀ ਜਾ ਕੇ ਆਪਾਂ ਆਪਦੀ ਵੋਕੈਬ ਯੂਜ਼ ਕਰਨੀ ਆ,
ਭਾਰੇ ਭਾਰੇ ਤਕੜੇ ਤਕੜੇ ਸ਼ਬਦ ਉੱਥੇ ਵਰਤ ਲਿਓ, ਇੱਥੇ ਪੰਗਾ ਲੈਣ ਨੂੰ ਰਹਿਣ ਦਿਓ, ਕਿਤੇ ਇੱਥੇ ਸ਼ੁਰੂ ਤੇ ਹੀ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰਨ ਲੱਗ ਜਾਓ, ਆਪਦੇ ਨੰਬਰ ਘਟਾ ਕੇ ਬਹਿ ਜਾਓ। ਤੇ ਅਗਲੀ ਗੱਲ, ਹੁਣ ਆਪਾਂ ਇਸ ਟਾਈਮ ਦੌਰਾਨ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ। ਸਭ ਤੋਂ ਪਹਿਲੀ ਗੱਲ ਦਾ ਖਿਆਲ ਤਾਂ ਇਹ ਰੱਖਣਾ ਕਿ ਉਹਨਾਂ ਨੂੰ ਕਦੇ ਵੀ ਕ੍ਰਾਸ ਕੁਐਸਚਨਿੰਗ ਆਪਾਂ ਨਹੀਂ ਕਰਨੀ। ਕ੍ਰਾਸ ਕੁਐਸਚਨਿੰਗ ਦਾ ਮਤਲਬ ਹੁੰਦਾ ਵੀ ਉਹਨਾਂ ਨੂੰ ਵੀ ਸਵਾਲ ਪੁੱਛਣਾ, ਉਹਨਾਂ ਨੇ ਸਾਡੇ ਤੋਂ ਪੁੱਛਿਆ ਆਪਾਂ ਉਹਨਾਂ ਤੋਂ ਵੀ ਪੁੱਛ ਲਈਏ। ਇਹ ਕੰਮ ਕਦੇ ਨਹੀਂ ਕਰਨਾ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਚੱਲੀ ਜਾਂਦਾ ਤੇ ਸਾਨੂੰ ਇਹ ਆਦਤ ਪਈ ਹੋਈ ਆ, ਕੋਈ ਸਾਡੇ ਤੋਂ ਪੁੱਛ ਲੈਂਦਾ ਹੈ ਨਾ, ਸੋਸ਼ਲ ਮੀਡੀਆ 'ਤੇ ਚੈਟ ਚੱਲ ਰਹੀ ਹੁੰਦੀ ਆ ਵੀ ਤੂੰ ਕਿੱਥੋਂ ਆ ਭਾਈ, ਆਪਾਂ ਉਹਨੂੰ ਕਹਿ ਦਿੰਦੇ ਆ ਮੈਂ ਇੱਥੋਂ ਆ, ਤੂੰ ਕਿੱਥੋਂ ਆ, ਫਿਰ ਉਹ ਗਾਹਾਂ ਅਗਲਾ ਉੱਤਰ ਦਿੰਦਾ ਵੀ ਮੈਂ ਇੱਥੋਂ ਆ। ਉਹ ਕੰਮ ਨਾ ਕਰ ਦਿਓ। ਕਿਤੇ ਬੈਠੇ ਬੈਠੇ ਉਹ ਤੁਹਾਡੇ ਤੋਂ ਐਗਜ਼ਾਮੀਨਰ ਪੁੱਛੇ ਵੀ ਤੂੰ ਕਿੱਥੋਂ ਆਇਆ, ਆਪ ਕਹਿ ਕੇ ਮੈਂ ਤਾਂ ਆਇਆ ਮਾਨਸਾ ਤੋਂ, ਹੋਰ ਫਿਰ ਤੂੰ ਦੱਸ ਭਾਈ ਕਿੱਥੋਂ ਆਈ ਆ। ਇਹ ਕੰਮ ਨਹੀਂ ਕਰਨਾ, ਉਹਨਾਂ ਨੂੰ ਕ੍ਰਾਸ ਕੁਐਸਚਨ ਨਹੀਂ ਕਰਨੇ, ਜਾਂ ਹਾਲ ਨਾ ਉਹਨਾਂ ਦਾ ਪੁੱਛਣ ਬਹਿ ਜਾਓ ਹੋਰ ਮੈਡਮ ਜੀ ਠੀਕ ਹੋ, ਕੈਮ ਹੋ, ਇਹੋ ਜਿਹਾ ਕੁਛ ਨਹੀਂ ਪੁੱਛਣਾ। ਹੈ ਆਪਣੀ ਫਾਰਮਲ ਜੀ ਇੰਟਰਵਿਊ ਆ, ਜੋ ਉਹ ਪੁੱਛਣਗੇ ਉਹਨਾਂ ਦਾ ਜਵਾਬ ਦੇਈ ਚੱਲਿਓ। ਕ੍ਰਾਸ ਕੁਐਸਚਨ ਭੁੱਲ ਕੇ ਵੀ ਨਹੀਂ ਕਰਨੇ, ਠੀਕ ਹੈ ਜੀ, ਕਿਉਂਕਿ ਇਹ ਆਪਣੀ ਜ਼ੁਬਾਨ 'ਤੇ ਚੜ੍ਹੇ ਹੁੰਦੇ ਨੇ। ਜਿਵੇਂ ਆਪਾਂ ਨੂੰ ਕੋਈ ਕਹਿੰਦਾ ਹਾਂ ਬਾਈ ਕੀ ਹਾਲ ਨੇ, ਆਪਾਂ ਕਹਿੰਦੇ ਵਧੀਆ ਬਾਈ ਤੂੰ ਦੱਸ, ਆਪਾਂ ਉਹਨੂੰ ਕ੍ਰਾਸ ਕੁਐਸਚਨ ਕਰ ਦਿੰਦੇ ਆ। ਪਰ ਇੱਥੇ ਸਪੀਕਿੰਗ 'ਚ ਨਾ ਕਰਨ ਬਹਿ ਜਾਓ, ਇੰਨੇ ਵੀ ਫਰੈਂਡਲੀ ਨਹੀਂ ਹੋਣਾ, ਠੀਕ ਹੈ ਜੀ। ਆਰਾਮ ਨਾਲ ਬਸ ਉਹਨਾਂ ਦੇ ਪ੍ਰਸ਼ਨਾਂ ਦਾ ਉੱਤਰ ਦੇ ਹੀ ਜਾਇਓ, ਠੀਕ ਹੈ ਜੀ। ਪਹਿਲੀ ਗੱਲ ਤਾਂ ਇਹ ਹੋ ਗਈ। ਦੂਜੀ ਗੱਲ ਹੋ ਗਈ ਵੀ ਥੋੜ੍ਹੀ ਜਿਹੀ ਚਿਹਰੇ 'ਤੇ ਸਮਾਈਲ ਬਣਾ ਕੇ ਰੱਖਣੀ ਆ, ਬਾਹਲਾ ਟੈਨਸ਼ਨ 'ਚ ਜਾਂ ਮੂੰਹ ਜਾਂ ਸਜਾ ਕੇ ਨਹੀਂ ਬਹਿਣਾ, ਠੀਕ ਹੈ ਜੀ। ਥੋੜ੍ਹੀ ਜਿਹੀ ਸਮਾਈਲ, ਵੀ ਚਿਹਰਾ ਤੁਹਾਡਾ ਵਧੀਆ ਹੋਵੇ, ਖਿੜਿਆ ਜਿਹਾ ਲੱਗੇ ਉਹਨਾਂ ਨੂੰ ਵੀ ਹਾਂ ਬੈਠਾ ਬੰਦਾ। ਐਂ ਵੀ ਨਹੀਂ ਹੈਗਾ ਵੀ ਆਪਾਂ ਦੰਦੀ ਕੱਢੀ ਜਾਈਏ ਜਾਂ ਸਮਾਈਲ ਇਹੋ ਜਿਹੀ ਕਰੀ ਜਾਈਏ, ਐਂ ਕਰ ਕਰਕੇ ਉਹਨਾਂ ਕੰਨੀ ਹੈ ਨਾ, ਉਹਨਾਂ ਨੂੰ ਨਰਵਸ ਹੀ ਕਰਦੀ ਹੈ ਵਿਚਾਰੀ, ਅੰਡਰ ਪ੍ਰੈਸ਼ਰ ਹੋ ਜੇ। ਅਤੇ ਮੂਹਰਲਾ ਜਿਹੜਾ ਐਗਜ਼ਾਮੀਨਰ ਆ ਕਿਤੇ ਉਹ ਤੁਹਾਡੇ ਤੋਂ ਸੰਗਣ ਹੀ ਲੱਗ ਜੇ ਵੀ ਇਹ ਕੀ ਕਰੀ ਜਾਂਦਾ। ਇਸ ਕਰਕੇ ਇਹ ਵੀ ਖਿਆਲ ਰੱਖਣਾ ਵੀ ਥੋੜ੍ਹੀ ਜਿਹੀ ਸਮਾਈਲ ਆਪਾਂ ਰੱਖਣੀ ਹੈ ਬਣਾ ਕੇ। ਅਤੇ ਤੀਜੀ ਗੱਲ ਆ ਗਈ, ਜਦੋਂ ਆਪਾਂ ਇਹਨਾਂ ਸਾਰੇ ਸਵਾਲਾਂ ਦਾ ਉੱਤਰ ਦੇਣਾ ਜਾਂ ਸਾਰੀ ਸਪੀਕਿੰਗ ਆ, ਤਾਂ ਇੱਕ ਵਧੀਆ ਜਿਹਾ ਆਈ ਕੰਟੈਕਟ, ਹੈ ਨਾ, ਆਈ ਕੰਟੈਕਟ ਆਪਾਂ ਬਣਾ ਕੇ ਰੱਖੀਏ। ਆਈ ਕੰਟੈਕਟ ਕੀ ਹੁੰਦਾ, ਜਦੋਂ ਆਪਾਂ ਕਿਸੇ ਨਾਲ ਗੱਲ ਕਰ ਰਹੇ ਹਾਂ ਤਾਂ ਆਪਾਂ ਉਹ ਬੰਦੇ ਕੰਨੀ ਦੇਖੀਏ, ਉਹਦੀਆਂ ਅੱਖਾਂ 'ਚ ਆਪਣੀ ਨਜ਼ਰ ਹੋਵੇ, ਬਾਹਲੀ ਵੀ ਨਾ ਐਂ ਕਿਤੇ ਗੱਡ ਕੇ ਬਹਿ ਜਿਓ, ਹੈ ਨਾ, ਵੀ ਐਂ ਬੰਦੇ ਨੂੰ ਫੇਰ ਸੰਗਣ ਲਾ ਦਿਓ ਤੁਸੀਂ। ਅਤੇ ਇਹ ਜਿਹੜੀ ਆਪਾਂ ਨਜ਼ਰ ਬਣਾ ਕੇ ਰੱਖਣੀ ਹੈ, ਇਹ ਵੀ ਸਹੀ ਤਰੀਕੇ ਜਿਹੀ ਦੀ ਬਣਾ ਕੇ ਰੱਖਣੀ ਹੈ। ਬਾਹਲੀਆਂ ਵੀ ਨਹੀਂ ਐਂ ਅੱਖਾਂ ਗੱਡ ਕੇ ਬਹਿ ਜਾਣਾ, ਕਿਤੇ ਐਗਜ਼ਾਮੀਨਰ ਵਿਚਾਰਾ ਉੱਠ ਕੀ ਵਗ ਜੇ, ਹੈ ਨਾ, ਵੀ ਆਹ ਕੀ ਆਂਡੇ ਕੱਢੀ ਜਾਂਦਾ ਮੇਰੇ ਕੰਨੀ। ਸਹੀ ਤਰੀਕੇ ਜਿਹੇ ਦਾ ਬਣਾ ਕੇ ਰੱਖੋ। ਅਤੇ ਜਦੋਂ ਤੁਸੀਂ ਉੱਤਰ ਦੇਣਾ ਉਹਨਾਂ ਕੰਨੀ ਦੇਖਿਓ, ਜਿਵੇਂ ਹੁਣ ਦੇਖੋ ਹੈ ਨਾ, ਮੈਂ ਨਜ਼ਰ ਤੁਹਾਡੇ ਕੰਨੀ ਬਣਾਈ ਹੋਈ ਆ, ਕੈਮਰੇ ਕੰਨੀ ਬਣਾਈ ਹੋਈ ਆ। ਇਹ ਨਾ ਹੋਵੇ ਵੀ ਹੁਣ ਤੁਸੀਂ ਉੱਤਰ ਦੇਈ ਜਾਂਦੇ ਹੋ ਇੱਧਰ ਮਾਈ ਨੇਮ ਇਜ਼ ਸ਼ਮਿੰਦਰ ਸਿੰਘ, ਅਗਲੇ ਪ੍ਰਸ਼ਨ ਦਾ ਉੱਤਰ ਦਿੱਤਾ ਥੱਲੇ ਝਾਕੀ ਜਾਂਦੇ ਹੋ, ਆਈ ਬਿਲੋਂਗ ਟੂ ਚੰਡੀਗੜ੍ਹ, ਐਂ ਤੁਸੀਂ ਉੱਤਰ ਦੇਈ ਜਾਂਦੇ ਹੋ। ਇਹ ਕੰਮ ਨਹੀਂ ਕਰਨਾ। ਐਗਜ਼ਾਮੀਨਰ ਕੰਨੀ ਵੀ ਨਿਗਾਹ ਬਣਾ ਕੇ ਰੱਖਿਓ, ਹੈ ਨਾ। ਜੇ ਆਪਾਂ ਇਹ ਇੱਕ ਵਧੀਆ ਜਿਹਾ ਚੰਗਾ ਜਿਹਾ ਆਈ ਕੰਟੈਕਟ ਬਣਾ ਕੇ ਉੱਤਰ ਦੇਵਾਂਗੇ ਤਾਂ ਇਹਦੇ 'ਚੋਂ ਸਾਡਾ ਕੌਨਫੀਡੈਂਸ ਝਲਕਦਾ, ਉਹਨਾਂ 'ਤੇ ਵੀ ਜਿਹੜਾ ਇੰਪਰੈਸ਼ਨ ਪੈਂਦਾ ਉਹ ਥੋੜ੍ਹਾ ਜਿਹਾ ਵਧੀਆ ਪੈਂਦਾ। ਇਸ ਕਰਕੇ ਇਹ ਤਿੰਨੇ ਗੱਲਾਂ ਦਾ ਆਪਾਂ ਖਿਆਲ ਰੱਖਣਾ, ਹੈ ਨਾ। ਨਰਵਸ ਕੋਈ ਨਹੀਂ ਹੋਣਾ, ਬੋਲਣ ਵੇਲੇ ਕਾਹਲੀ ਕੋਈ ਨਹੀਂ ਕਰਨੀ, ਆਰਾਮ ਨਾਲ ਬੋਲੋ, ਕਿਉਂਕਿ ਜਦੋਂ ਅਸੀਂ ਵਧੀਆ ਆਰਾਮ ਨਾਲ ਬੋਲਦੇ ਹਾਂ ਤਾਂ ਸਾਡੇ ਦਿਮਾਗ 'ਚ ਜਿਹੜਾ ਅਗਲਾ ਵਾਕ ਹੁੰਦਾ ਜਾਂ ਅਗਲਾ ਸ਼ਬਦ ਹੁੰਦਾ ਉਹ ਸਾਡੇ ਦਿਮਾਗ 'ਚ ਆਈ ਜਾਂਦਾ, ਵਧੀਆ ਫਲੋ 'ਚ ਅਸੀਂ ਬੋਲ ਦਿੰਦੇ ਹਾਂ। ਬਾਹਲੀ ਜੇ ਕਾਹਲੀ ਕਰਨ ਦੀ ਕੋਸ਼ਿਸ਼ ਕਰਾਂਗੇ, ਜੀਭ ਨੂੰ ਗੰਢ ਆਉਣ ਵਾਲੀ ਗੱਲ ਜੀ ਹੋ ਜਾਂਦੀ ਹੈ, ਫਿਰ ਸ਼ਬਦ ਜੇ ਅੜ ਜਾਂਦੇ ਆ, ਠੀਕ ਹੈ ਜੀ। ਆਰਾਮ ਨਾਲ ਬੋਲੋ, ਕੋਈ ਚੱਕਰ ਨਹੀਂ, ਕੋਈ ਸਾਡੇ ਮਗਰ ਨਹੀਂ ਪਿਆ। ਅਤੇ ਇਹ ਜਿਹੜਾ ਪਹਿਲਾ ਪਾਰਟ ਆ ਇੰਟਰੋਡਕਸ਼ਨ ਵਾਲਾ, ਇਹ ਇੱਥੇ ਅਜੇ ਮੁੱਕਿਆ ਨਹੀਂ, ਇਹ ਤੋਂ ਅੱਗੇ ਵੀ ਪ੍ਰਸ਼ਨ ਆਉਂਦੇ ਹੁੰਦੇ ਨੇ, ਉਹ ਤੁਸੀਂ 2 ਲਾਈਨਾਂ 'ਚ ਦੇਣੇ ਹੁੰਦੇ ਨੇ ਉਹਨਾਂ ਦੇ ਉੱਤਰ। ਉਹ ਆਪਾਂ ਅੱਗੇ ਅਗਲੀ ਵੀਡੀਓ 'ਚ ਜ਼ਰੂਰ ਕਰਾਂਗੇ, ਕਿਉਂਕਿ ਅੱਜ ਮੈਨੂੰ ਲੱਗਦਾ ਇੰਨਾ ਹੀ ਬਹੁਤ ਹੋ ਗਿਆ। ਇਸ ਤੋਂ ਅੱਗੇ ਕੀ ਆਉਂਦਾ ਉਹ ਵੀ ਆਪਾਂ ਕਰਾਂਗੇ। ਅਤੇ ਜੇ ਅੱਜ ਵਾਲੀ 'ਚ ਕੋਈ ਤੁਹਾਨੂੰ ਡਾਊਟ ਜਾਂ ਕਨਫਿਊਜ਼ਨ ਹੈ ਤਾਂ ਤੁਸੀਂ ਉਹ ਕਮੈਂਟ ਕਰਕੇ ਪੁੱਛ ਸਕਦੇ ਹੋ। ਅਤੇ ਇੱਕ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਜਦੋਂ ਵੀ ਨਵੀਂ ਵੀਡੀਓ ਆਊਗੀ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੂ, ਫਿਰ ਉਹ ਤੋਂ ਤੁਸੀਂ ਦੇਖ ਲਓਗੇ। ਕਿਉਂਕਿ ਕਈ ਵਾਰ ਆਪਾਂ ਨੂੰ ਇਹ ਸ਼ਿਕਾਇਤ ਮਿਲ ਜਾਂਦੀ ਆ ਵੀ ਸਾਨੂੰ ਵੀਡੀਓ ਨਵੀਂ ਲੱਭਦੀ ਨਹੀਂ ਜਾਂ ਸਾਨੂੰ ਨੋਟੀਫਿਕੇਸ਼ਨ ਨਹੀਂ ਆਉਂਦਾ। ਇਸ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨਸ ਔਨ ਕਰ ਲਿਓ, ਜਦੋਂ ਹੀ ਵੀਡੀਓ ਅਪਲੋਡ ਹੋਊਗੀ ਤੁਹਾਨੂੰ ਨੋਟੀਫਿਕੇਸ਼ਨ ਆ ਜੂਗੀ। ਅਗਲੀ ਵੀਡੀਓ ਲੈ ਕੇ ਜਲਦੀ ਫੇਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।